ਤੇ ਦੁੱਲੇ ਨੂੰ ਇੱਕ ਕੋਠੜੀ ਤੋਂ ਦੂਸਰੀ ਕੋਠੜੀ ਬਦਲਿਆ ਜਾਂਦਾ ਹੈ ਤੇ ਜੇਲ੍ਹ 'ਚ ਭਜਣਾ ਠਮਾ ਜਾਂਦੀ ਹੈ। ਉਹ ਇੱਕ ਮਾਮੂਲੀ ਜਿਹਾ ਕੈਦੀ ਦੀ ਐਨੀ ਦਹਿਸ਼ਤ। ਨਵਾਇਆ ਏ ਸੱਜਣਾ ਹੂੰ ਐਨੀ ਛੋਟੀ ਤੇ ਲਾਸ਼ ਐਨੀ ਵੱਡੀ। ਜੇ ਤੇਰਾ ਨਾਂ ਦੁੱਲਾ ਹੈ ਨਾ ਦੁੱਲਾ ਤੇ ਸਿਰ ਆਪਣਾ ਚੁਕਾ ਲੈ। ਮੇਰਾ ਨਾਂ ਵੀ ਪੰਨੂ ਹੈ ਪੰਨੂ। ਓਏ ਕਦੀ ਪਨੀਅਰ ਸੱਪ ਦਾ ਵੀ ਸਿਰ ਚੁੱਕਿਆ ਹੈ ਸੱਜਣਾ? ਸਿਰ ਚੁਕਾਉਣ ਦੇ ਮੈਨੂੰ 100 ਤਰੀਕੇ ਆਉਂਦੇ ਨੇ ਤੇ ਮੈਂ ਵੀ ਸਿਰ ਚੁੱਕਣ ਦੇ 101 ਵੱਲ ਜਾਣਦਾ ਵਾਂ। ਤੂੰ ਹੋਰ ਚਾਹੁੰਦਾ ਕੀ ਹੈ? ਓਏ ਕਤਲ ਹੋਣਾ ਚਾਹੁੰਦਾ ਵਾਂ, ਇਹ ਜੁੜਿਆ ਪਿੰਡਾਂ ਵੱਖੋ ਵੱਖ ਵੇਖਣਾ ਚਾਹੁੰਦਾ ਵਾਂ। ਓਏ ਜੇਲਰ ਸਾਹਿਬ, ਕਿਸੇ ਨੂੰ ਕਹੋ ਕਿ ਤੌਰ ਦਾ ਬਲ ਕਿੱਦੇ। ਆਖਿਰ ਆਖਿਰ ਧਰਤੀ ਦੁੱਲੇ ਜੱਟ ਦੇ ਲਹੂ ਦਾ ਰੰਗ ਕਦੋਂ ਵੇਖੇਗੀ? ਓਏ ਅੱਤ ਤੇ ਰੱਬ ਦਾ ਵੈਰ ਹੁੰਦਾ ਹੈ ਦੁੱਲਿਆ। ਓਏ ਅੱਤ ਚੁੱਕ ਚੁੱਕ ਕੇ ਤੇ ਥੱਕ ਗਿਆ ਜੇਲਰਾ, ਔਰ ਅਜੇ ਤੱਕ ਕੋਈ ਇਹੋ ਜਿਹਾ ਜਵਾਨ ਨਹੀਂ ਮਿਲਿਆ ਜਿਹਦੇ ਨਾਲ ਲੜ ਕੇ ਮੈਨੂੰ ਵੀ ਸਾਹ ਚੜੇ। ਕੋਈ ਇਹੋ ਜਿਹਾ ਦੁਸ਼ਮਣ ਲੱਭ ਦੇ ਜੇਲਰ ਸਾਹਿਬ ਜਿਹਦੀ ਦਹਿਸ਼ਤ ਤੋਂ ਮੇਰਾ ਵੀ ਸਰੀਰ ਕੰਬੇ। ਓਏ ਓਏ ਜਿਹਦੇ ਖੌਫ ਤੋਂ ਮੈਂ ਵੀ ਸਾਰੀ ਸਾਰੀ ਰਾਤ ਜੱਗ, ਹਰ ਰੋਜ਼ ਇੱਕ ਨਵਾਂ ਫੱਟ ਖਾ ਕੇ ਉੱਠਾ ਤੇ ਫੱਟਾਂ ਨੂੰ ਸਾਫ ਕਰਦਾ ਕਰਦਾ ਸੌ ਜਾਵਾਂ। ਠੀਕ ਹੀ ਕਾਨੂੰਨ ਨੇ ਤੈਨੂੰ ਜੇਲ੍ਹ ਭੇਜਿਆ। ਓਏ ਹਰ ਨਵੀਂ ਜੇਲ੍ਹ ਵਿੱਚ ਤੇ ਮੈਂ ਆ ਪਾਉਣਾ ਸੱਜਣਾ, ਕਿਉਂਕਿ ਮੈਂ ਸੁਣਿਆ ਜੇਲ੍ਹਾਂ ਵਿੱਚ ਵੱਡੇ ਵੱਡੇ ਸੂਰਮੇ ਬੰਦ ਨੇ। ਜੇਲ੍ਹਾਂ ਮੁੱਕ ਗਈਆਂ ਨੇ ਪਰ ਹਾਲੀ ਤੱਕ ਸਾਨੂੰ ਕੋਈ ਇਹੋ ਜਿਹਾ ਜਵਾਨ ਨਹੀਂ ਟੱਕਰਿਆ ਜਿਹੜਾ ਸਾਡੀ ਹਿੱਕ ਤੇ ਨਿਸ਼ਾਨ ਪਾਵੇ। ਬੰਦ ਕਰ ਦਿਓ ਇਹਨੂੰ ਕਾਲ ਕੋਠੀ ਵਿੱਚ। ਓਏ ਅਲਾਰਮ ਵਜਾ, ਟਿਕ ਟਿਕੀ ਤੇ ਚੜਾ, ਮੈਨੂੰ ਕੋੜੇ ਮਾਰ। ਰੱਤਾ ਤੂੰ ਵੀ ਤਾਂ ਸਾਡੀ ਗੱਲ ਨੂੰ ਨਰਮ ਕਰ ਦੇ ਜੇਲਰ ਸਾਹਿਬ। ਓਏ ਕਿਤੇ ਨਾ ਹੋਵੇ ਤੇਰੀ ਜੇਲ੍ਹ ਨੂੰ ਦੁੱਲੇ ਜੱਟ ਦੀ ਰਗੜ ਵੱਜੇ ਤੇ ਤੇਰੀ ਜੇਲ੍ਹ ਹੀ ਟੁੱਟ ਜਾਵੇ। ਮੈਂ ਤੈਨੂੰ ਇੱਕ ਸਲਾਹ ਦਿੰਦਾ ਦੁੱਲਿਆ ਕਿ ਤੂੰ ਇੱਕ ਨੇਕ ਦਿਲ ਇਨਸਾਨ ਬਣ ਜਾ। ਧਰਤੀ ਨੂੰ ਕਹਿ ਕਿ ਦੁੱਲੇ ਜੱਟ